गया जी माता साहब दे उधर गुरुद्वारा पहुंच गए हां हुण पहुंच गए हां माता साहब देवा जी दे तप स्थान ते दूजा बाबा आ गया केड़े बाबे दे हां दूजे बाबे काका कहंदा दूजा बाबा आ गया वा ते लगे हां दर्शन करन बहुत वधिया ए वी गुरुद्वारा साहब बणिया पिया वा बहुत ही वधिया ये स्थान माता साहब देवा जी के नाम का मशहूर आ इतिहासिक गुरद्वारा वा जिथे कि माता जी तप करते हैं इतने ही जो गुरु गोबिंद सिंह जी शिकार खेड के जाते इतने माता जी को रुकते तो इतने ही प्रसादा पानी छक के दोपहर ये आराम करते तो फिर जो अंतम वेड़ा नेड़े आता वेख के फिर गुरु साहब जी ने उन्होंने कहा भी तुम दिल्ली चले जाओ तो माता जी ने कहा भी अं महाराज ताे दर्शन करते हैं तो अं दर्शन तो बिना नहीं रह सकते तो उन्होंने फिर कहा भी तुम उन्होंने अपना शस्त्र दिता तो कहा भी ये ही तुम साढ़े दर्शन होया करे इतने बाबा निहंग सिंह गुरु की लाडली फौज जी उन्होंने इतने प्रबंध वा बहुत वधिया प्रबंध वा दूजिया लाडलियाँ फौजा का तो इस स्थान पर बैठ के सतगुरु जी प्रसादा पानी छकते ही तो ये उन्हां दी यादगारी च थले बनी आ इस दे उपर ही गुरद्वारा साहब बनिया वा इत्थे दो गुरद्वारा साहब बने आ माता साहब देवा जी जिन्हां नूं कि खालसे दी माता जी कहा जांदा इन्हां ने जदों खंडे वाटे दा सतगुरु जी अमृत तैयार कर रहे थे इन्हां ने पतासे पाए हुए थे इन्हां नूं ही माता खालसे दी माता दा वर मिलिया गुरु गोबिंद सिंह वल्लों भी ये खालसे दी माता साहब देवा जी ते उन्हां दा गुरद्वारा साहब आ उन्होंने इतिहासिक जगह वे इतने माता जी तप स्थान वन इतने तप करते रहे इतें ही गुरद्वारा साहब सरदाइया के लंगर भी मिलते हैं सरदाई छको ठंडी ठंडी क्योंकि इधर गर्मी है ये नाल ही बर्तन रखे बाबा जी ने इतने दो गुरद्वारा साहब बने एक जिथे माता जी तप करते रहे उसके उपर गुरद्वारा साहब तप स्थान तो दूसरा गुरद्वारा साहब जिथे गुरु गोबिंद सिंह जी महाराज जी प्रशादा पानी छकते ही वो उपर गुरद्वारा साहब है ये अंदर जो सतगुर महाराज गुरु ग्रंथ साहब जी दरबार लग्या वा उपर सजा दरबार बहुत वधिया ये गुरद्वारा साहब के नाल खूह आ जितों कि जल जिहड़ा वा लंगर च वरत्या जांदा काफ़ी डूंगा इत्थे नाल ही लंगर हाल वा जिथे कि संगत दर्शन दारे करके फिर आ के लंगर पानी छकदियां जल पानी हर एक चीज़ मिलती हूँ इतना दर्शन दारे हो गए ये दर्शनी गेट बनया बहुत वधिया तो हूँ अं चले अगले गुरद्वारा साहब में पाउन लगे हैं चाले बैलगाड़ी ये गुरद्वारा साहब माता जीतो जी की याद में है माता जीतो जी गुरु गोबिंद सिंह महाराज जी के पहले महल हुए उन्होंने याद में अपने कारसे वाले बाबा सराली वाले ने गुरद्वारा साहब बनाया वा ता कि जिहड़ियां संगतां दर्शन दारे करन आउंदियां वा वो इन्हां गुरद्वारा साहब च ही आउण ते उन्हां नूं पता लगे कि माता जीतो जी कौन ही जिद्दां छोटे छोटे बच्चे आउंदे मतलब इतिहास दे नाल जोड़न वास्ते उन्हां ने बहुत वधिया कदम आ भी माता जी याद विच गुरद्वारा साहब बनिया वा गुरद्वारा साहब के बहरले बन्ने ना लंगर हाल वा जिथे कि चाह ते फुल वड़ियां दा लंगर चलता वा गुरु दियां संगतां वास्ते लंगर चलता रहिंदा वा आण के जल पाणी छकण ते अगले पड़ावां दे चाले पौण आ जाओ शाह जी गड्डी लग गई आ जाओ आ जाओ आ बंदा ये चाह पी के हटिया जहा वे लो चाह मुक्की इन्हों की मिशू पहला ही गड्डी जान के बह गई कहनी मैं छेती है जान दी लोकी आई जाते हैं जाई जाते हैं मत्था टेकी जाते हैं बथेरी दुनिया होती है जाती है लो जी पहुंच गया गुरद्वारा शिकार घाट ये गुरद्वारा साहब शिकार घाट जो कि पुरातन इतिहास गुरु नानक पातशाह जी के नाल संबंध रखता वा ये मूला खत्री नाँ का गुरु नानक पातशाह का सिख होया जिहड़ा कि अपने अंतम टाइम वेले जो गुरु नानक पातशाह मिलन गए तो बेमुख हो गया
ਉਦੋਂ ਬੇਮੁਖ ਹੋਣ ਕਰਕੇ ਮੁੜ ਕੇ ਉਹਨੂੰ ਆਪਣੇ ਜਿੱਦਾਂ ਸੱਪ ਲੜ ਗਿਆ ਫਿਰ ਉਹਦੀ ਚੜ੍ਹਾਈ ਕਰ ਗਿਆ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਹੁਣ ਤੂੰ ਬੇਮੁੱਖ ਹੋਇਆ ਵਾ, ਤੇਰਾ ਆਧਾਰ ਅਸੀਂ ਦਸਵੇਂ ਜਾਮੇ 'ਚ ਕਰਾਂਗੇ। ਫਿਰ ਟਾਈਮ ਲੰਘਦਾ ਗਿਆ, ਫਿਰ ਜਦੋਂ ਗੁਰੂ ਮਹਾਰਾਜ ਤਾਂ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਸ ਸਥਾਨ ਦੇ ਕੋਲੋਂ ਲੰਘਦੇ ਸੀ ਸ਼ਿਕਾਰ ਖੇਡਦੇ ਖੇਡਦੇ, ਇਹ ਮੂਲਾ ਖੱਤਰੀ ਜਿਹੜਾ ਸੀ ਉਹ ਖਰਗੋਸ਼ ਦਾ ਸ਼ਹਿਰ ਦਾ ਜਿਹੜਾ ਰੂਪ ਸੀ ਉਹਦਾ ਉਦੋਂ ਜੂਨ 'ਚ ਚੱਲਦਾ ਸੀ, ਜੂਨ ਜਾਂ ਜੂਨਾਂ ਦੇ ਹਿਸਾਬ ਨਾਲ ਉਹਦੇ ਵਿੱਚ ਸੀ। ਫਿਰ ਜਦੋਂ ਗੁਰੂ ਸਾਹਿਬ ਨੇ ਤੀਰ ਮਾਰਿਆ ਅਤੇ ਮੂਲਾ ਖੱਤਰੀ ਦਾ ਜਦੋਂ ਤੀਰ ਵੱਜਾ ਜਿਹੜਾ ਸ਼ਿਆਹ ਬਣਿਆ ਸੀ, ਅਤੇ ਫਿਰ ਉਹ ਜਦੋਂ ਗੁਰੂ ਪਾਤਸ਼ਾਹ ਦਾ ਤੀਰ ਵੱਜਾ ਫਿਰ ਮੁੜ ਕੇ ਉਹ ਪ੍ਰਗਟ ਹੋਇਆ ਅਤੇ ਉਹਨੇ ਆਪਣੀ ਭੁੱਲ ਬਖਸ਼ਾਈ। ਅਤੇ ਫਿਰ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਉਹਨਾਂ ਬਚਨ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ, ਅਤੇ ਫਿਰ ਉਹਦਾ ਉਧਾਰ ਕੀਤਾ, ਕਿਉਂਕਿ ਗੁਰੂ ਹੱਥੋਂ ਜਿਹੜਾ ਉਧਾਰ ਹੋਣਾ ਵਾ ਉਹ ਫਿਰ ਉਧਾਰ ਤਾਂ ਆਪਣੇ ਆਪ ਹੀ ਹੋ ਗਿਆ ਮਹਾਰਾਜ ਨੇ ਜਦੋਂ ਉਹਦੇ ਤੀਰ ਮਾਰਿਆ। ਅਤੇ ਫਿਰ ਉਹ ਜਿੱਦਾਂ ਆਪਣਾ ਉਹਨਾਂ ਨੇ ਬਚਨ ਕਿਹਾ ਸੀ ਗੁਰੂ ਨਾਨਕ ਪਾਤਸ਼ਾਹ ਨੇ ਉਹ ਫਿਰ ਪੂਰਾ ਹੋਇਆ। ਉਹਨਾਂ ਦੇ ਨਾਂ 'ਤੇ ਇਹ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਆ। ਹੁਣ ਇੱਥੋਂ ਦਰਸ਼ਨ ਦਿਦਾਰੇ ਹੋ ਗਏ ਆ, ਅਤੇ ਹੁਣ ਅਗਲੇ ਗੁਰਦੁਆਰਾ ਸਾਹਿਬ ਲੱਗੇ ਹਾਂ ਚਾਲੇ ਪਾਉਣ, ਅਤੇ ਚੱਲਦੇ ਹਾਂ ਰਸਤੇ 'ਚ ਤੁਹਾਨੂੰ ਵਿਊ ਵਿਖਾਉਂਦੇ ਹਾਂ। ਇਹ ਗੋਦਾਵਰੀ ਨਦੀ ਆ, ਇਹ ਗਾੜੀ ਰਤਨਗੜ੍ਹ ਸਾਹਿਬ ਨੂੰ ਜਾਂਦੇ ਆ ਨਾ, ਰਸਤੇ 'ਚ ਛੋਟੇ ਛੋਟੇ ਪਿੰਡ ਆਉਂਦੇ ਆ, ਇਹ ਰਤਨਗੜ੍ਹ ਸਾਹਿਬ ਨੂੰ ਜਾਣ ਡੇ ਹੁਣ। ਛੋਟਾ ਸੀ ਕੰਮ ਚੱਲਣ ਡਿਆ ਵਾ, ਸਾਰੀ ਚੱਲਣ ਡੀ ਆ। ਇਹ ਬੋਰਡ ਵਾ ਪੁਰਾਣੇ, ਅੱਗੇ ਇੱਥੇ ਨੰਬਰ ਪਲੇਟਾਂ ਬੜੀਆਂ ਟੰਗੀਆਂ ਹੁੰਦੀਆਂ ਸੀ, ਜਿੱਦਾਂ ਕਿ ਇਹਦੀ ਸੁੱਖ ਪੂਰੀ ਹੋਣੀ ਗੱਡੀ ਗੁੱਡੀ ਕਿੰਨੇ ਲੈਣੀ, ਬਹੁਤ ਨੰਬਰ ਪਲੇਟ ਸਾਹਿਬ ਭਰੇ ਹੁੰਦੇ ਸੀ। ਹੁਣ ਕਾਫੀ ਟਾਣੇ ਟੂਣੇ ਵੱਡੇ ਆ। ਇਹ ਗੁਰਦੁਆਰਾ ਸਾਹਿਬ ਜਿਹੜਾ ਵਾ ਸੰਤ ਰਤਨ ਦਾਸ ਜੀ ਦੇ ਨਾਂ 'ਤੇ ਆ। ਇਹ ਇਤਿਹਾਸ ਮੁਤਾਬਕ ਦੱਸਦੇ ਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਸੱਚਖੰਡ ਚਲੇ ਗਏ ਸੀ, ਉਹਨਾਂ ਤੋਂ 3 ਦਿਨ ਬਾਅਦ ਸੰਤ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ ਉਹਨਾਂ ਨੇ, ਅਤੇ ਨਾਲ ਬਚਨ ਕੀਤਾ ਕਿ ਜਾਓ ਨੰਦੇੜ ਸਾਹਿਬ ਜਾਓ, ਅਤੇ ਜਿਹੜੀਆਂ ਸੰਗਤਾਂ ਉੱਥੇ ਰਾਗ 'ਚ ਬੈਠੀਆਂ ਵਾ ਉਹਨਾਂ ਨੇ ਜਾ ਕੇ ਦੱਸੋ ਕਿ ਅਸੀਂ ਕਿਤੇ ਨਹੀਂ ਗਏ, ਅਸੀਂ ਸੰਗਤ ਦੇ ਨਾਲ ਹੀ ਹਾਂ। ਅਤੇ ਜਿਹੜਾ ਵੀ ਸਿੰਘ ਸੱਚੇ ਮਨ ਨਾਲ ਧਿਆਊਗਾ, ਮਹਾਰਾਜ ਦਾ ਨਾਮ ਬਾਣੀ ਦਾ ਜਾਪ ਕਰੂਗਾ, ਅਤੇ ਉਹਨੂੰ ਮਹਾਰਾਜ ਦਰਸ਼ਨ ਦਿੰਦੇ ਅੱਜ ਵੀ। ਅਤੇ ਇਹਨਾਂ ਤੋਂ ਬਾਅਦ ਫਿਰ ਬਾਬਾ ਨਿਧਾਨ ਸਿੰਘ ਜੀ ਨੂੰ ਦਰਸ਼ਨ ਦਿੱਤੇ, ਜਿਨ੍ਹਾਂ ਨੂੰ ਕਿ ਸਟੇਸ਼ਨ 'ਤੇ, ਅਤੇ ਉਹਨਾਂ ਦੇ ਨਾਂ 'ਤੇ ਅੱਜ ਲੰਗਰ ਸਾਹਿਬ ਗੁਰਦੁਆਰਾ ਚੱਲਦਾ ਵਾ। ਬੜੀ ਮਹਾਰਾਜ ਦੀ ਕਿਰਪਾ, ਇੱਥੇ ਵੀ ਪ੍ਰਬੰਧ ਉਹਨਾਂ ਦਾ ਹੀ ਹੈ ਲੰਗਰ ਸਾਹਿਬ ਵਾਲਿਆਂ ਦਾ ਹੀ, ਅਤੇ ਜਿੱਥੇ ਜਿੱਥੇ ਵੀ ਲੰਗਰ ਸਾਹਿਬ ਵਾਲਿਆਂ ਦਾ ਪ੍ਰਬੰਧ ਵਾ ਬਹੁਤ ਵਧੀਆ, ਇਹਨਾਂ ਨੇ ਮਤਲਬ ਸੰਗਤ ਵਾਸਤੇ ਸਾਰੀ ਸਹੂਲਤ ਦਿੱਤੀ ਆ, ਜਲ ਪਾਣੀ ਮਤਲਬ ਕਿਸੇ ਚੀਜ਼ ਦੀ ਰਹਿਣ ਸਹਿਣ ਕੋਈ ਚੀਜ਼ ਦੀ ਤੰਗੀ ਨਹੀਂ, ਬੜੀ ਮਹਾਰਾਜ ਦੀ ਕਿਰਪਾ ਵਾ। ਅਤੇ ਗੁਰੂ ਮਹਾਰਾਜ ਨੇ ਬਚਨ ਕੀਤਾ ਸੀ ਬਾਬਾ ਨਿਧਾਨ ਸਿੰਘ ਨੂੰ, ਗੁਰੂ ਮਹਾਰਾਜ ਨੇ ਬਾਬਾ ਨਿਧਾਨ ਸਿੰਘ ਨੂੰ ਜਿਹੜੇ ਬਚਨ ਕੀਤੇ ਸੀ ਖੀਸਾ ਮੇਰਾ ਅਤੇ ਹੱਥ ਤੇਰਾ, ਉਹ ਅੱਜ ਵੀ ਬਰਕਤਾਂ ਉਸੇ ਤਰ੍ਹਾਂ ਹੀ ਚੱਲਣ ਡੀਆਂ ਵਾ, ਕਿਸੇ ਚੀਜ਼ ਦਾ ਘਾਟਾ ਨਹੀਂ ਮਹਾਰਾਜ। ਇੱਥੇ ਲੰਗਰ ਬਾਬੇ ਲੰਗਰ ਸਾਹਿਬ ਵਾਲਿਆਂ ਦਾ ਹੀ ਪ੍ਰਬੰਧ ਵਾ ਸਾਰਾ, ਲੰਗਰ ਦਾ ਪੂਰਾ ਵਧੀਆ ਪ੍ਰਬੰਧ ਬਾਬੇ ਲੰਗਰ ਸਾਹਿਬ ਵਾਲਿਆਂ ਦਾ, ਉੱਥੋਂ ਹੀ ਆਉਂਦਾ ਬਣ ਕੇ। ਬਾਕੀ ਇੱਧਰ ਮਾਰਤਾਂ ਦਾ ਕੰਮ ਚੱਲਣ ਡਿਆ ਵਾ, ਜਦੋਂ ਗੁਰਦੁਆਰਾ ਸਾਹਿਬ ਤਿਆਰ ਹੋ ਗਿਆ ਬਹੁਤ ਵਧੀਆ ਬਣੂਗਾ, ਕੰਮ ਚੱਲਣ ਡਿਆ ਪੱਥਰ ਦਾ। ਦਰਸ਼ਨ ਦਿਦਾਰੇ ਹੋ ਗਏ ਆ, ਅਤੇ ਇਹ ਆ ਮਿੰਨੀ ਕਿਨੂੰ ਬੋ ਬਾਜ਼ਾਰ, ਕਿਉਂਕਿ ਇੱਕੋ ਹੀ ਦੁਕਾਨ ਵਾ ਅਤੇ ਛੋਟਾ ਜਿਹਾ ਪੰਡਾਲ। ਹੁਣ ਇੱਥੋਂ ਰਤਨਗੜ੍ਹ ਸਾਹਿਬ ਤੋਂ ਦਰਸ਼ਨ ਦਿਦਾਰੇ ਹੋ ਗਏ ਆ, ਹੁਣ ਲੱਗੇ ਆ ਚੱਲ ਪਾਉਣ ਗੁਰਦੁਆਰਾ ਨਾਨਕਸਰ ਵੱਲ ਨੂੰ, ਜਿਹੜਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਦੁਆਰਾ, ਚੱਲੇ ਹਾਂ ਉੱਥੇ ਦਰਸ਼ਨ ਕਰਨ। ਇਹ ਆ ਜੀ ਗੁਰਦੁਆਰਾ ਨਾਨਕਸਰ ਸਾਹਿਬ, ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਆਏ ਅਤੇ ਵਿਰਾਜੇ। ਇੱਥੇ ਹੀ ਜਦੋਂ ਸੰਗਤਾਂ ਨੇ ਆਣ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ ਵੀ ਸਤਿਗੁਰੂ ਜੀ ਇੱਥੇ ਪਾਣੀ ਦੀ ਬਹੁਤ ਤੰਗੀ ਆ, ਅਤੇ ਸਤਿਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਮਰਦਾਨਿਆ ਰਬਾਬ ਵਜਾ, ਫਿਰ ਉਹਨਾਂ ਰਬਾਬ ਵਜਾਈ ਅਤੇ ਇੱਥੋਂ ਜਲ ਦਾ ਸੋਮਾ ਪ੍ਰਗਟ ਹੋਇਆ, ਜੋ ਕਿ ਅੱਜ ਸਰੋਵਰ ਦਾ ਰੂਪ ਧਾਰਨ ਕੀਤਾ। ਇਹ ਸਰੋਵਰ ਲਗਭਗ 50 ਫੁੱਟ ਡੂੰਘਾ ਵਾ, ਅਤੇ ਇਸ ਦੇ ਵਿੱਚ ਕੋਈ ਪਾਣੀ ਬਾਹਰੋਂ ਨਹੀਂ ਪਾਇਆ ਜਾਂਦਾ, ਅਤੇ ਸਤਿਗੁਰੂ ਦੇ ਬਚਨ ਹੋਏ ਆ, ਇਹ ਆਟੋਮੈਟਿਕ ਹੀ ਪਾਣੀ ਥੱਲਿਓਂ ਆਉਂਦਾ ਵਾ, ਬਾਹਰੋਂ ਕੋਈ ਪਾਣੀ ਨਹੀਂ ਪਾਇਆ ਜਾਂਦਾ। ਇੱਥੇ ਸਤਿਗੁਰੂ ਜੀ ਨੇ ਤਪ ਸਥਾਨ ਆ, ਇੱਥੇ ਤਪ ਕੀਤਾ ਵਾ, ਇੱਥੇ ਹੀ ਕੋੜੀਆਂ ਦੇ ਗੋੜ ਦੂਰ ਕੀਤੇ ਆ, ਅਤੇ ਇਹਨੂੰ ਬਹੁਤ ਸਾਰੇ ਵਰ ਵੀ ਦਿੱਤੇ ਆ ਇਸ ਸਰੋਵਰ 'ਚ, ਜੋ ਵੀ ਇਸ਼ਨਾਨ ਕਰੇ ਦੁੱਖ ਦਲਿੱਦਰ ਦੂਰ ਹੁੰਦੇ ਆ, ਮਹਾਰਾਜ ਦਾ ਸੱਚਾ ਨਾਮ ਧਿਆ ਕੇ ਮਨ ਸੱਚੇ ਇਕਾਗਰਚਿਤ ਹੋ ਕੇ ਨਾਮ ਬਾਣੀ ਦਾ ਜਾਪ ਕਰੇ, ਅਤੇ ਸਤਿਗੁਰ ਬਹੁਤ ਦੁਖੀਆਂ ਦੇ ਦੁੱਖ ਦੂਰ ਕਰਦੇ ਆ।
किसी चीज़ का घाटा नहीं महाराज के घर। तो जिदा की नीत नू मुरादा वा जिदा की कोई बिरती लैके आऊगा उदा का ही फल पाऊगा। यह है गुरद्वारा नानक सर, गुरु नानक पातशाह जी के इतिहासिक गुरद्वारा जरा। नानक सर हो गए गुर दर्शन हो गए दर्शन, तो हूँ लगे हैं नानकपुरी दर्शन कर जान। इतों कर ले दर्शन दारे बहुत लगे चल नानक सर के नाल ही गुरद्वारा नानकपुरी नाल ही बस बिल्कुल गड्डी देना गड्डी दे सकते तुरके होना तुरके आ सकते आ जाता है रस्ता 100 मीटर दूर होना गुरद्वारा नानकपुरी साहेब नाल ही नानकपुरी गुरद्वारा चंदन साहब आ इतने पींघ पई आ बूटे लाओ नाल दर्शन मेले करो पहला चंदन साहब मत्था टेक के फिर जावे नानकपुरी। नहीं मैं बैग फड़ लेना ना तैयू इन रस्सी फड़ो इतने बाबे पींघ पाई चंदन साहब नाले झूटे लाओ तो नाले दर्शन करो गुरद्वारा चंदन साहब का। ये चंदन का बूटा जो निके निके होंगे आए ही तो उदो बूटा भी छोटा है काफ़ी वड्डा हो गया। ये गुरद्वारा साहब का काफ़ी इतिहास का पता किया पर कोई पता नहीं लगा लागे नानकपुरी वाले बाबा जी ने पूछा तो वह भी कहते सानू ज़्यादा नहीं पता कुछ भी तो इस करके फिर भी लागे चंदन साहब करके लिखा ही तो फिर भी चलो दर्शन दारे किए तो बाकी सानू नहीं पता लगा। यह नाल गुरद्वारा नानकपुरी साहब इत्थे पिपल का रुख ही जिदे थले दो सिद्ध रेंदे ही मंगल ते दंगल जिहड़े गोरखनाथ दे चेले ही ते फिर इत्थे गुरु नानक पातशाह जी ने इन्हां नाल विचार वटांदरा कीता 5 दिन 5 घड़ियां गुरु नानक पातशाह इन्हां नाल विचार करदे रहे फिर सिद्ध गुरु महाराज के चरणी पे ते फिर जदों गुरु नानक पातशाह इत्थों बिदर नूं चाले पाउण लगे ते सिद्धां ने गुरु साहब नूं बेनती की महाराज सानूं कोई निशानी दे के जाओ फिर महाराज ने उन्होंने अपन खड़ावं दे के इतों फिर गुरु नानक पातशाह बिदर नूं चाले पाए उन्होंने तो हुण हो गए इत्थे नानकपुरी साहब के दर्शन हुण चले हाँ अगले गुरद्वारा साहब कौंठा साहब। गुरद्वारा कौंठा साहब इतने बाबा ने बिल्डिंग उत्ते जहाज चढ़ाया यह है बाबा दीप सिंह जी के नाम से गुरद्वारा गुरद्वारा कौंठा साहब तंत्र बाबा दीप सिंह जी के नाँ से यह है नवास ये उपर जहाज बनाया। ये गुरद्वारा कौंठा साहब धन धन बाबा दीप सिंह जी की याद में बनया वा। ये गुरद्वारा बाबा बलविंदर सिंह बाबा नरेंद्र सिंह जो कि लंगर साहब वाले उन्होंने ही बनाया वा इत्थे भी उन्होंने प्रबंध वा उन्होंने देख रेख वा सारी जो इत्थे लंगर 24 घंटे चलता वा तो सराम ही बनाई आ संगतां दे रहण दा इत्थे भी प्रबंध वा। ये बिल्कुल ही लंगर साहब तो दूसरी सैड गोदावरी नदी पार करके बाबा दीप सिंह जी के नाम गुरद्वारा साहब मशहूर वा। ये मुंडा नहीं मनिया कहता भी जहाज तूटा लैके आना बाबे ने कहता जहाज बनाया जहाज का हूटा लेना लेना हाँ जहाज बाबे बनाया पूरा
ਫੀਲਿੰਗ ਲੈ ਸਕਦਾ ਜਿਹਨੇ ਨਹੀਂ ਹੂਟਾ ਲਿਆ। ਆਹ ਪੌੜੀਆਂ ਜਹਾਜ਼ 'ਤੇ ਚੜ੍ਹਨ ਨੂੰ ਕਰੋ ਵਿਜ਼ਿਟ ਤੋ ਜੀ ਕਰਦੇ ਕਰ ਅਸੀਂ ਪਹੁੰਚ ਗਏ ਜਹਾਜ਼ 'ਤੇ। ਆਹ ਟਾਇਰ ਬਣੇ ਪੂਰੇ ਇਹ ਜਹਾਜ਼ ਰਾਤ ਨੂੰ ਲਾਈਟਾਂ ਵੀ ਜਗਦੀਆਂ ਇਹ ਜਹਾਜ਼ ਦੇ ਪੱਖੇ ਵੀ ਚੱਲਣ ਡੇ। ਚੱਲਿਆ ਵਾ ਕਿੱਥੇ ਚੱਲਿਆ ਵਾ ਚਲੋ ਨਹੀਂ ਜਹਾਜ਼ 'ਚ ਗੁਰੂ ਮਹਾਰਾਜ ਦੀਆਂ ਫੋਟੋਆਂ ਲੱਗੀਆਂ ਵਾ ਜੋ ਕਿ ਇਤਿਹਾਸ ਨਾਲ ਜੋੜਦੀਆਂ ਵਾ। ਸ਼ਹੀਦ ਭਾਈ ਸੁੱਖਾ ਸਿੰਘ, ਜਿੰਦਾ ਸਿੰਘ, ਸ਼ਹੀਦ ਭਾਈ ਕਹਿ ਸਿੰਘ, ਸਤਵੰਤ ਸਿੰਘ, ਬੇਅੰਤ ਸਿੰਘ, ਭਾਈ ਅਮਰੀਕ ਸਿੰਘ, ਸਾਰਿਆਂ ਸ਼ਹੀਦਾਂ ਸਿੰਘਾਂ ਦੀਆਂ ਫੋਟੋਆਂ, ਭਾਈ ਮਨੀ ਸਿੰਘ ਜੀ ਬੰਦ ਬੰਦ ਕਟਾਉਂਦੇ, ਬਾਬਾ ਬੰਦਾ ਸਿੰਘ ਜੀ ਬਹਾਦਰ, ਹੋਰ ਇਤਿਹਾਸ ਨਾਲ ਜੁੜੀਆਂ ਚੀਜ਼ਾਂ ਜਿਹੜੀਆਂ ਅੰਦਰ ਲੱਗੀਆਂ ਫੋਟੋਆਂ। ਇੱਧਰ ਸੰਤ ਜਰਨੈਲ ਸਿੰਘ ਦੀ ਵੀ ਲੱਗੀ ਆ ਫੋਟੋ ਨਾਲ, ਸ਼ਹੀਦ ਜਰਨਲ ਸੁਬੇਗ ਸਿੰਘ ਦੀ ਵੀ। ਇਹ ਵਧੀਆ ਕਿ ਬਾਬਿਆਂ ਨੇ ਕੈਮਰਾ ਵੀ ਲਾਇਆ ਵਾ, ਕੋਈ ਆਣ ਕੇ ਛੇੜਖਾਨੀ ਨਾ ਕਰੇ। ਕਈ ਸ਼ਰਾਰਤੀ ਅਨਸਰ ਵੀ ਆਉਂਦੇ ਆ ਨਾ, ਵੰਨ ਸੁਵੰਨਾ ਦੁਨੀਆ ਇੱਥੇ। ਇਹ ਵਧੀਆ ਵਾ ਬਹਿਣ ਵਾਸਤੇ ਸੀਟਾਂ। ਇਹ ਜਹਾਜ਼ ਦੇ ਉੱਪਰੋਂ ਥੱਲੇ ਦਾ ਵਿਊ, ਜਹਾਜ਼ ਹੁਣ ਹਵਾ 'ਚ ਵਾ, ਜਹਾਜ਼ ਲੱਗਾ ਉੱਡਣ, ਪੂਰੇ ਜ਼ੋਰਾਂ 'ਤੇ ਆ ਪੱਖਾ। ਇਹ ਗੁਰਦੁਆਰਾ ਕੌਂਠਾ ਸਾਹਿਬ ਆ, ਦਰਸ਼ਨ ਦਿਦਾਰੇ ਹੋ ਗਏ ਆ, ਹੁਣ ਚੱਲੇ ਹਾਂ ਲੰਗਰ ਸਾਹਿਬ ਆਪਣੇ ਸਰਾਂ 'ਚ। ਪੂਰਾ ਦਿਨ ਲੰਘ ਜਾਂਦਾ ਦਰਸ਼ਨ ਕਰਦਿਆਂ। ਇਹ ਵੀ ਦਰਸ਼ਨ ਆਏ ਆ ਤਾਂ ਸਾਰੇ ਕਰਨੇ ਚਾਹੀਦੇ ਆ। ਇਹ ਉੱਤੋਂ ਸ਼ਹਿਰ ਨੰਦੇੜ ਸ਼ਹਿਰ ਪੂਰਾ, ਉਹ ਗੋਦਾਵਰੀ ਨਦੀ ਵਾਲਾ ਪੁਲ ਆ, ਇਹ ਗੋਦਾਵਰੀ ਅਸੀਂ ਪਾਰ ਆਏ ਹਾਂ। ਉਹ ਬਿਲਡਿੰਗ ਜਿਹੜੀ ਵੱਡੀ ਬਣੀ ਬਾਬਿਆਂ ਨੇ ਬਣਾਈ ਲੰਗਰ ਸਾਹਿਬ ਵਾਲਿਆਂ ਨੇ, ਉਹ ਸਰਾਂ 'ਚ ਸਾਡਾ ਕਮਰਾ ਵਾ। ਬਹੁਤ ਵੱਡੀ ਬਿਲਡਿੰਗ, ਮੇਰੇ ਸਹਿਬੇ ਸਾਰੇ ਸ਼ਹਿਰ 'ਚ ਉੱਚੀ ਬਿਲਡਿੰਗ ਆ, ਦੂਰੋਂ ਦੇਖਦੀ ਆ। ਇਹ ਤਿਆਰ ਹੋਣ ਡੀ ਆ, ਰੰਗ ਰੋਗਨ ਹੋਊਗਾ ਫਿਰ ਹੋਰ ਚਮਕਾ ਮਾਰੂਗੀ। ਇਹ ਉੱਪਰ ਦਾ ਵਿਊ ਸ਼ਹਿਰ, ਦਰਸ਼ਨ ਹੋ ਗਿਆ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਕੌਂਠਾ ਸਾਹਿਬ। ਜਹਾਜ਼ ਦੇ ਵੀ ਦਰਸ਼ਨ ਹੋ ਗਏ ਆ, ਹੁਣ ਅਸੀਂ ਚੱਲੇ ਹਾਂ ਵਾਪਸ ਆਪਣੇ ਸਰਾਂ 'ਚ। ਬਾਜ਼ਾਰ ਨੰਦੇੜ ਸਾਹਿਬ ਦਾ, ਲਓ ਹੁਣ ਲੋਕਲ ਗੁਰਦੁਆਰਾ ਸਾਹਿਬ ਦਰਸ਼ਨ ਕਰ ਆਏ ਹਾਂ। ਅਤੇ 12-13 ਗੁਰਦੁਆਰੇ ਟੋਟਲ ਬਣ ਜਾਂਦੇ ਆ ਦਰਸ਼ਨ ਕਰਦਿਆਂ ਕਰਦਿਆਂ, ਅਤੇ ਐਡੀ ਦੂਰ ਆਏ ਹਾਂ ਅਤੇ ਦਰਸ਼ਨ ਸਾਰੇ ਕਰਨੇ ਚਾਹੀਦੇ ਆ, ਨਾਲੇ ਪਤਾ ਲੱਗਦਾ ਇਤਿਹਾਸ ਦਾ। ਕੁਛ ਇਤਿਹਾਸਕਾਰ ਗੁਰਦੁਆਰੇ ਆ, ਕੁਛ ਯਾਦਗਾਰਾਂ ਬਣਾਈਆਂ ਬਾਬਿਆਂ ਨੇ ਆਪਣੇ ਇਤਿਹਾਸ ਦੇ ਨਾਲ ਰਿਲੇਟਡ। ਇਹ ਗੁਰਦੁਆਰਾ ਲੰਗਰ ਸਾਹਿਬ ਅਸੀਂ ਪਹੁੰਚ ਗਏ ਹਾਂ, ਹੁਣ ਇੱਥੇ ਸਾਡੀ ਸਰਾਂ ਵਾ, ਹੁਣ ਕਰਾਂਗੇ ਅੱਜ ਰੈਸਟ ਅਤੇ ਸਵੇਰੇ ਜਾਵਾਂਗੇ ਨਾਨਕ ਝੀਰਾ ਸਾਹਿਬ ਬਿਦਰ ਜੋ ਕਰਨਾਟਕ ਦੇ ਵਿੱਚ ਵਾ। ਅਤੇ ਬੜੇ ਵਧੀਆ ਦਰਸ਼ਨ ਹੋਏ ਆ, ਬਾਕੀ ਇਤਿਹਾਸ ਸੁਣਾਉਂਦਿਆਂ ਕੋਈ ਭੁੱਲ ਚੁੱਕ ਹੋਵੇ ਸਾਧ ਸੰਗਤ ਬਖਸ਼ਣ ਯੋਗਾ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।